मैं अज तानू गोपी दियां कुछ गल्लां दसदा। बाकी गल ये भी बटाले चो नहीं कोई भी बंदा हैगा। मेरे ते तू धरना ही लाउणा है। चलो अपने मेरे बारे तुसीं मंदीर नूं माड़ा चंगा बोलिया। तुसीं अपनी करतूत है ना कि दादो ना मैं की कहा मंदीर नूं। मंदीर नूं कहिंदा मेरे बारे सारा उहने दस्सदा भी इदां उहने इदां उहने कहा। मैनूं पता तां हैगा मैं माड़ा चंगा मंदीर नूं कहा, पर मंदीर ने मेरे नाल सहमत है। मैनूं पता कुछ भी गल उहने भी व्लॉग मेरा वेखणा जिद्दन मेरा टाइम आया ना मैं चार बंदिआं नाल तैनूं भा गए ना मैं ओह कुत्ते कहानी करूंगा। जिहड़े मेरे सामने आ गए ना तुसीं ते मैं नेरा ऐसा पाऊं हिसाब ना होगा। बस यही गल है कि ये दोनों मिलना जाने हां मिलना जाने मैं फिक पाऊं वो पता मैं ता बोली मैनूं किसी गल दा पता भी मैनूं सब पता मैनूं एक महीने बस दे दो जिद्दन ही वो बंदा मेरे सामने आ गया मैं ऐसा नेर पाऊंगा। बाकी गल ये भी बटाले चो नहीं कोई भी बंदा हैगा। अहीं ते मतलब पूरी फैमिली मिलदे वरतदे रहे। मेरे मम्मी डैडी होणी उहनां दे घरे जांदे हुंदे सी। अहीं मतलब चंगा साडा बड़ा मेल मिलाप सी, पर उहनां ने वेख लो अपने बंदे ने फिक पवाती भी साडे दोवां भरावां दे विच। चलो कोई गल नहीं, समां बड़ा बिनत आ। उधरों उधरी जिहड़ियां गल्लां ना बड़ियां झूठ सच बोल बोल के दस्सिया भी इह दोवें भरा जिहड़े ने इकट्ठे ना हो जाणा मिलना जाण। कोई गल नहीं, मिलांगे समां लगूगा। कोई ना गोपी दवांगे जवाब जिन्होंने सानू वक्त किया दोवां भरावां ने। मैं लगा शुगर चेक करन डैडी दी खाली पेट ते देखदे आं किन्नी आउंदी है। पहला महाराज मेहर करे बाबा नानक मेहर करे। हूँ भी अज 190 है जी। हैं डैडी एक घट 190 189 शुगर की गोली जड़े नहीं है वो आ वाली खाते हैं डैडी। आ देखा वेलकम सत श्रीकाल स्वागत है तुहाडा अज्ज दे नवे ब्लॉग दे विच। ते परना मैं बन लिया वही कल वाला इहदी गल इदां है कि भी हुण जल्दी जल्दी दे विच डैडी जी दी मेडिसिन लैण वास्ते चले आ। हुण शुगर वाला इत्थे बटाले च डॉक्टर हैगा शुगर दे स्पैशलिस्ट आ ते उहदे कोल जाणा आ मेडिसिन लैण वास्ते क्योंकि डैडी दे पैर दा ना थोड़ा जिहा ज़्यादा है जख्म दवाई उतों ले आई हूँ पट्टी जी बदी इतने चली खोल ना लिया मैं खोल देना डैडी की दवाई तो पट्टी लगे डॉक्टर साहब करना उधर पैर से हूँ डैडी की आप लीए दवाई उतो गुरु नानक देव हॉस्पिटल सागरपुर पट्टी जी अं करवा के लेंदी हूँ। ये मतलब शुगर वाला डॉक्टर है स्पैशलिस्ट है वो को गए थे ਅਤੇ ਉਹ ਡਾਕਟਰ ਸਾਹਿਬ ਕਹਿੰਦੇ ਪੈ ਜੂਗਾ ਫਰਕ ਪਰ ਉਹ ਕਹਿੰਦੇ ਇੰਨੀ ਅਣਗਹਿਲੀ ਨਾ ਕਰਿਆ ਕਰੋ ਪਹਿਲਾਂ ਹੋਰਾਂ ਥਾਵਾਂ 'ਤੇ ਜਾਂਦੇ ਰਹਿੰਦੇ ਜੀ। ਮੈਂ ਡਾਕਟਰ ਸਾਹਿਬ ਉਹ ਵੀ MBBS ਡਾਕਟਰ ਜਿੱਥੇ ਕੋਲ ਗਏ ਹੈਗੇ ਕਹਿੰਦੇ ਨਹੀਂ ਪਰ ਜਿਹੜਾ ਸ਼ੂਗਰ ਵਾਲਾ ਉਹਨੂੰ ਸ਼ੂਗਰ ਬਾਰੇ ਪਤਾ ਆ ਵੀ ਹਾਂ ਵੀ ਇੱਥੇ ਕਿਹੜੀ ਮੈਡੀਸਨ ਚੱਲਣੀ ਅਤੇ ਕਿਹੜੀ ਨਹੀਂ। ਅਤੇ ਜਿਹੜੀ ਸ਼ੂਗਰ ਦੀ ਗੋਲੀ ਸੀ ਉਹ ਵੀ ਥੋੜ੍ਹੀ ਮਤਲਬ ਹਲਕੀ ਲਿਖ ਕੇ ਦਿੱਤੀ ਪਰ ਇਹ ਡਾਕਟਰ ਸਾਹਿਬ ਨੇ ਥੋੜ੍ਹੀ ਹੁਣ ਵਧੀਆ ਲਿਖ ਕੇ ਦਿੱਤੀ ਆ ਕਹਿੰਦਾ ਉਹ ਖਾਣੀ ਆ ਅਤੇ ਦੂਜੀ ਦਰਦ ਦੀ ਗੋਲੀ ਵੀ ਹਲਕੀ ਲਿਖੀ ਸੀਗੀ ਉਹਨਾਂ ਨੇ ਅਤੇ ਉਹ ਵੀ ਇਹਨਾਂ ਨੇ ਵਧੀਆ ਲਿਖ ਕੇ ਦਿੱਤੀ ਹੈ। ਬਾਏ ਕਰਦੇ ਇਹਨੂੰ ਬਾਏ ਛੱਡ ਕੇ ਚੱਲ ਜੀ ਇਹਨੂੰ ਖੁਸ਼ ਹੁੰਦੀ ਵੀ बारिश होनी जड़ी नहीं है फिर स्टार्ट हो गई है। देखो मीह आ बटाले से बुरी मज ने की कहना लै एवं डरी जाती है बुरी मज तो डर लगता नाले उत्थे लागे जामुन लगे ही जामुन लाख लेंदे रुख ते चढ़े ही तां ते कपड़े किदां दे हो गए सारे गंदे हो गए। चलो कोई गल नहीं छेकर च पाक लैंदे आ। हुण की हो गया बाबू नूं छोणे नूं की हो गया सी हुण छोणे नूं हुण की गल आ ले आई जरा सिर रखैन गंजे नूं ये गल ਇਹ ਗੱਲ ਲੈ ਆਪਣੇ ਆ ਗਏ ਕੁਲਚੇ ਭਟੂਰੇ ਕਹਿੰਦੇ ਕੁਲਚੇ ਕਹਿੰਦੇ ਇਹਨਾਂ ਨੂੰ ਭਟੂਰੇ ਹਾਂ। ਅਤੇ ਡਾਕਟਰ ਸਾਹਿਬ ਨੇ ਇਹ ਵੀ ਗੱਲ ਮੈਂ ਹਫ਼ਤਾ ਲੱਗ ਜੂ ਠੀਕ ਹੁੰਦੇ ਆ ਕਹਿੰਦੇ ਨਹੀਂ ਨਹੀਂ 5 ਦਿਨ 'ਚ ਕਹਿੰਦੇ 4-5 ਦਿਨ 'ਚ ਹੋਣਾ ਚਾਹੀਦਾ ਠੀਕ। ਮੈਂ ਕਿਹਾ ਚਲੋ ਚੰਗੀ ਗੱਲ ਜੇ ਪੈ ਜਾਵੇ ਫਰਕ ਤਾਂ ਕਹਿੰਦੇ ਪਏਗਾ ਚਾਰੇ ਬੰਨੇ ਵੇ ਇੱਕਦਾਂ ਝਾਕਦੀ ਹੈ ਹੈ ਵੇ ਖਲਿਆ ਯਾਰ। ਇਹ ਗੋਪੀ ਦੀ ਨਾ ਗੋਪੀ ਦਾ ਪਿਛਲਾ ਵਲੋਗ ਜਿਹੜਾ ਨਹੀਂ ਮੈਂ ਦੇਖ ਰਿਹਾ ਸੀਗਾ ਮੈਂ ਹੁਣ ਵੇਖਿਆ ਉਹਦਾ ਪਹਿਲੀ ਵਾਰੀ ਵਲੋਗ ਜਿਹੜਾ ਨਹੀਂ ਸਾਰਾ ਦੇਖਿਆ ਕਿਉਂਕਿ ਆਪਣੀ ਹੁਣ ਸੁਲਾਹ ਹੋ ਗਈ ਆ
ਤੇ ਕੱਲ ਵਾਲਾ ਬਲੌਗ ਪਰਸੋਂ ਵਾਲਾ ਉਹਦਾ ਮੈਂ ਸਾਰਾ ਵੇਖਿਆ ਤੇ ਜਿਹੜੇ ਬੰਦੇ ਨੇ ਫਿੱਕ ਪਵਾਈ ਸੀ ਨਾ ਮੇਰੇ ਤੇ ਗੋਪੀ ਦੇ ਵਿੱਚ ਮਹਾਰਾਜ ਮਿਹਰ ਰੱਖੇ ਜਲਦੀ ਮਿਲਾਂਗੇ ਉਹ ਮੇਰੀਆਂ ਮਤਲਬ ਗੱਲਾਂ ਬਾਤਾਂ ਗੋਪੀ ਨੇ ਦੱਸੀਆਂ ਤੇ ਗੋਪੀ ਦੀਆਂ ਗੱਲਾਂ ਬਾਤਾਂ ਮੈਨੂੰ ਦੱਸੀਆਂ ਲੈ ਵੀ ਹੱਦ ਹੀ ਹੋ ਗਈ ਆ ਜਾਂ ਤੇ ਫਿਰ ਯੁਰਤ ਰੱਖ ਦੇਣਾ ਜੇ ਮੈਨੂੰ ਪਿੱਛੇ ਕੀਤਾ ਇਹਦੇ ਜਾਂ ਫਿਰ ਹੁਣ ਉਹਦੇ ਨਾਲ ਮਿਲੀ ਜਾਂਦੇ ਤੇ ਗੋਪੀ ਨੇ ਮੇਰਾ ਨਾਮ ਜਿਹੜਾ ਨਹੀਂ ਉਹ ਰੱਖਿਆ ਹੋਇਆ ਮਨਦੀਪ ਪੰਜਵੀਂ ਤੱਕ ਵੈਸੇ ਵੀ ਮੇਰਾ ਨਾਮ ਜਿਹੜਾ ਨੇ ਮਨਦੀਪ ਚੱਲ ਜਾਂਦੇ ਉਸ ਤੋਂ ਬਾਅਦ ਵਿੱਚ ਜਿਹੜਾ ਨਹੀਂ ਮੇਰੇ ਜਨਮ ਸਰਟੀਫਿਕੇਟ ਤੇ ਸੂਰਜ ਪ੍ਰਕਾਸ਼ ਸਿੰਘ ਨਾਂ ਸੀ ਤੇ ਮੇਰੇ ਜਿਹੜਾ ਸਕੂਲ ਦੇ ਸਰਟੀਫਿਕੇਟ ਸੀ ਉਹਦੇ ਉੱਤੇ ਹੈਗਾ ਮਨਦੀਪ ਸਿੰਘ ਉਸ ਤੋਂ ਬਾਅਦ ਵਿੱਚ ਚਲੋ ਨਾਮ ਮੈਂ ਆਪਣਾ ਮੁੜ ਕੇ ਚੇਂਜ ਕਰਵਾਇਆ ਸਿੱਧਾ ਨਾਮ ਮੇਰਾ ਜਿਹੜਾ ਸੂਰਜ ਪ੍ਰਕਾਸ਼ ਸਿੰਘ ਬਾਅਦ 'ਚ ਚੇਂਜ ਕਰਵਾਇਆ ਸੀ ਅਤੇ ਦੂਜੀ ਗੱਲ ਇਹ ਆ ਚੱਲ ਗੋਪੀ ਛੱਡ ਠਾਂ ਯਾਰ ਆਪਣੀ ਪੀੜ੍ਹੀ ਥੱਲੇ ਕੌਣ ਸੋਟੀ ਮਾਰਦਾ ਅੱਜ ਕੱਲ੍ਹ ਯਾਰ ਛੱਡ ਮੇਰਾ ਭਰਾ ਹੁਣ ਜੋ ਗੱਲਾਂ ਸੋ ਹੋ ਗਈਆਂ ਸੋ ਹੋ ਗਈਆਂ ਆਪਣੀਆਂ ਪੁਰਾਣੀਆਂ ਗੱਲਾਂ ਕਾਹਦੇ ਲਈ ਆਪਾਂ ਕਰਨੀਆਂ ਨੇ ਦੂਜੀ ਗੱਲ ਇਹ ਆ ਵੀ ਕੋਈ ਕਹਿੰਦਾ ਆ ਵੀ ਮੈਂ ਚੋਰ ਕਹਿੰਦਾ ਮੈਂ ਚੋਰੀ ਕੀਤੀ ਹੈ ਦੱਸ ਮੈਨੂੰ ਪਹਿਲਾਂ ਗੋਪੀ ਚੋਰ ਨਹੀਂ ਕਹਿੰਦਾ ਮੈਂ ਚੋਰੀ ਕੀਤੀ ਹੈ ਪੜਦਾ ਪਿਆ ਰਹਿੰਦੇ ਵੀ ਇਹ ਗੱਲ ਨਹੀਂ ਗੋਪੀ ਟੈਨਸ਼ਨ ਨਾ ਲੈ ਯਾਰ ਮਹਾਰਾਜ ਜਾਣਦਾ ਆ ਜਿਨ੍ਹਾਂ ਨੇ ਫਿੱਕ ਪਵਾਈ ਹੈ ਨਾ ਭਰਾਵਾਂ ਦੇ ਵਿੱਚ ਅਤੇ ਪਰਮਾਤਮਾ ਤਾਂ ਵੇਖਦਾ ਨਾ ਕੋਈ ਗੱਲ ਨਹੀਂ ਯਾਰ ਮੈਂ ਵੀ ਅੰਦਰਾਂ ਦੇ ਵਿੱਚ ਨਾ ਵੜ ਕੇ ਬੜਾ ਔਖਾ ਟਾਈਮ ਪਾਸ ਕੀਤਾ ਕਈ ਵਾਰੀ ਮੈਂ ਬੜਾ ਮਨ ਭਰਦਾ ਨਹੀਂ ਗੋਪੀ ਤੁਹਾਨੂੰ ਅੱਜ ਸੱਚੀ ਗੱਲ ਦੱਸਾਂ ਸੋਸ਼ਲ ਮੀਡੀਆ 'ਤੇ ਬੜਾ ਮਨ ਭਰਨਾ ਵੀ ਮੇਰਾ ਭਰਾ ਦੇ ਨਾਲ ਕਿੰਨਾ ਪਿਆਰ ਸੀ ਜਾਂ ਕਿੱਦਾਂ ਨਹੀਂ ਮੈਂ ਬਹੁਤ ਆਪਣੇ ਆਪ ਨੂੰ ਵੀ ਕੋਸਣਾ ਅੰਦਰ ਇੱਧਰ ਉੱਧਰ ਵੜ ਕੇ ਵੀ ਮੈਨੂੰ ਭਰਾ ਨੇ ਸੱਦਿਆ ਨਹੀਂ ਵਿਆਹ 'ਤੇ ਜਾਂ ਕਿੱਦਾਂ ਕਿੱਦਾਂ ਨਹੀਂ ਪਰ ਹੁਣ ਆਪਾਂ ਮੇਰੀ ਉੱਦਾਂ ਫੋਨ 'ਤੇ ਗੱਲ ਸਾਰੀ ਹੋਈ ਗੋਪੀ ਦੇ ਨਾਲ ਮੈਨੂੰ ਸਾਰੀਆਂ ਨੇ ਗੱਲਾਂ ਦੱਸੀਆਂ ਵੀ ਕਿਹੜੇ ਬੰਦੇ ਨੇ ਕਿਹਾ ਵੀ ਦੀਪ ਨੂੰ ਨਾ ਸੱਦ ਕੋਈ ਗੱਲ ਨਹੀਂ ਚਲੋ ਕਿਹੜੇ ਬੰਦੇ ਨੇ ਕੰਨ ਭਰੇ ਉਹਦੇ ਸਾਰਾ ਪਤਾ ਲੱਗ ਗਿਆ ਪਰ ਕੋਈ ਗੱਲ ਨਹੀਂ ਮਹਾਰਾਜ ਬੜਾ ਬੇਨਤ ਆ ਵੀ ਸੱਚੇ ਪਾਤਸ਼ਾਹ ਇਹ ਟਾਈਮ ਦੂਰ ਨਹੀਂ ਹੁੰਦੇ ਜਦੋਂ ਆਪਣੇ ਘਰ ਪੁੱਟੇ ਜਾਂਦੇ ਨੇ ਪਤਾ ਫਿਰ ਲੱਗਦਾ ਹੁੰਦਾ ਵਾ ਬਾਕੀ ਮੈਨੂੰ ਹੁਣ ਵੀ ਕੋਈ ਨਾਰਾਜ਼ਗੀ ਨਹੀਂ ਚਲੋ ਨਹੀਂ ਵੀ ਸੱਦਿਆ ਕੋਈ ਗੱਲ ਨਹੀਂ ਆ ਵੀ ਇਹਨਾਂ 'ਤੇ ਮਹਾਰਾਜ ਨੇ ਮਿਹਰ ਕਰਤੀ ਨਾ ਵੀ ਹਾਂ ਵੀ ਆਪਣੇ ਫੋਨ 'ਤੇ ਤਾਂ ਗੱਲ ਹੋ ਗਈ ਨਾ ਇੱਕ ਅੱਧੀ ਵਾਰੀ ਵੀ ਇੰਨੇ ਨਾਲ ਮੈਨੂੰ ਸਕੂਨ ਹੋ ਗਿਆ ਵੀ ਚੱਲ ਆਪਣੀ ਦੁਸ਼ਮਣੀ ਤਾਂ ਨਹੀਂ ਨਾ ਕੋਈ ਹੈਗੀ ਵੀ ਉਹ ਵੀ ਹੁਣ ਮੇਰੀ ਇੱਜ਼ਤ ਕਰਦਾ ਬਸ ਭਾਵੇਂ ਬਹੁਤੀ ਗੱਲ ਵਾ ਜਿੱਦਾਂ ਦਾ ਵੀ ਹੈਗਾ ਮੈਨੂੰ ਜਦੋਂ ਫੋਨ ਦੇ ਉੱਤੇ ਮੇਰੇ ਨਾਲ ਗੱਲ ਵਧੀਆ ਤਰੀਕੇ ਨਾਲ ਹੋ ਗਈ ਉਹਦੀ ਗੱਲ ਆਪਣਾ ਮਸਲਾ ਜਿਹੜਾ ਮੁੱਕ ਗਿਆ ਵਾ ਅਤੇ ਹੁਣ ਤਾਂ ਇਹ ਗੱਲ ਗਾਂ ਦੀ ਗਾਂ ਮੈਂ ਕਹਿੰਦਾ ਮਹਾਰਾਜ ਮੇਰੇ ਰੱਖੇ ਕੋਈ ਸਮਾਂ ਪਊਗਾ ਤਾਂ ਮਿਲਾਂਗੇ ਨਹੀਂ ਮਿਲਿਆ ਜਾਵੇ ਤਾਂ ਵੀ ਕੋਈ ਗੱਲ ਨਹੀਂ ਮੈਂ ਅੱਜ ਤੁਹਾਨੂੰ ਗੋਪੀ ਦੀਆਂ ਕੁਝ ਗੱਲਾਂ ਦੱਸਦਾ ਹਾਂ ਅਤੇ ਕੁਝ ਆਪਣੀਆਂ ਦੱਸਦਾ ਵਾਂ ਗੋਪੀ ਜਦੋਂ ਮੇਰੇ ਦਾਦਾ ਦਾਦੀ ਜੀ ਜਿਉਂਦੇ ਸੀ ਜਦੋਂ ਆਪਾਂ ਪਿੰਡ ਰਹਿੰਦੇ ਹੁੰਦੇ ਸੀਗੇ ਗੋਪੀ ਜਿਹੜਾ ਨਹੀਂ ਸਾਡੇ ਘਰ ਗੋਪੀ ਦਾ ਜਨਮ ਹੋਇਆ ਵਾ ਜਨਮ ਜਿਹੜਾ ਨਹੀਂ ਆ ਸਾਡੇ ਡੱਲੇ ਪਿੰਡ 'ਚ ਹੋਇਆ ਕਾਦੀਆਂ ਲੱਗੇ ਗੋਪੀ ਸਾਡੇ ਘਰ ਬਹੁਤ ਬਹੁਤ ਸਮਾਂ ਰਹਿ ਕੇ ਜਾਂਦਾ ਰਿਹਾ ਮਹੀਨਾ ਮਹੀਨਾ 15-15 ਦਿਨ 2-2 ਮਹੀਨੇ 3-3 ਮਹੀਨੇ ਆਪਾਂ ਗੋਪੀ ਨੇ ਤਾਂ ਮੈਂ ਪੱਠੇ ਪਾਉਣੇ ਡੰਗਰਾਂ ਨੂੰ ਜਾਂ ਕਿੱਦਾਂ ਵਾ ਹਨਾ ਦਾਦੀ ਕੋਲੋਂ ਕੁੱਟ ਖਾਣੀ ਇਕੱਠਿਆਂ ਨੇ ਸ਼ਤਾਨੀ ਕਰਨੀ ਦਾਦਾ ਜੀ ਦੇ ਕੋਲੋਂ ਕੁੱਟ ਖਾਣੀ ਆਪਾਂ ਮਤਲਬ ਕਣਕ ਵੱਢਣੀ ਇਕੱਠਿਆਂ ਨੇ ਵੱਢਣੀ ਛੋਟੇ ਛੋਟੇ ਹੁੰਦੇ ਸੀ ਚਲੋ ਜਿੱਦਾਂ ਦੇ ਵੀ ਹੁੰਦੇ ਜਿੰਨੇ ਜਿੱਦਾਂ ਦੀ ਵੀ ਸੜਕ ਵੱਢੀ ਜਾਂਦੀ ਹੁੰਦੀ ਸੀ ਕਣਕ ਹਨਾ ਅੱਜ ਤੋਂ ਤੁਸੀਂ ਲਾ ਲਓ ਵੀ 8-8 ਸਾਲ ਪਹਿਲਾਂ 10 ਸਾਲ ਪਹਿਲਾਂ ਦੀਆਂ ਗੱਲਾਂ ਨੇ ਹੁਣ ਸਾਡੀ ਮੇਰੀ ਉਮਰ ਹੋ ਗਈ 26 ਸਾਲ ਤੁਸੀਂ 10 ਸਾਲ ਪਹਿਲਾਂ ਦੀਆਂ ਲਾ ਲਓ ਸਾਹਿਬ ਉਦੋਂ ਮੈਂ ਬਹੁਤਾਂ ਨੇ 10 ਨਹੀਂ ਤਾਂ 16 ਸਾਲ ਦਾ ਲਾ ਲਓ ਤੁਸੀਂ 14 ਦਾ 16 ਦਾ ਇੱਥੇ ਕਿਜੇ ਹੋਊਂਗਾ ਮੈਂ ਅਤੇ ਉਦੋਂ ਆਪਾਂ ਕਣਕ ਕੁਣਕ ਇਕੱਠਿਆਂ ਨੇ ਵੱਢਣੀ ਸਾਰੇ ਕੰਮ ਕਰਨੇ ਪੱਠਾ ਤੱਥਾ ਪਾਉਣਾ ਹੈ ਨਾ ਬੜਾ ਪਿਆਰ ਸੀਗਾ ਸਾਡਾ ਬਸ ਤੀਲਾ ਲਾਉਣ ਵਾਲਿਆਂ ਨੇ ਬਸ ਜਿਹੜਾ ਨਹੀਂ ਸਾਡਾ ਸਾਰਾ ਕੰਮ ਖਰਾਬ ਕਰ ਦਿੱਤਾ ਮੈਂ ਤਾਂ ਇਹ ਗੱਲ ਸੱਚ ਆ ਵੀ ਹੁਣ ਉਹ ਗੱਲ ਵੱਖਰੀ ਫੋਨਾਂ 'ਤੇ ਮੈਂ ਬੜੇ ਰਿਪਲਾਈ ਗੋਪੀ ਨੇ ਪਾਏ ਗੋਪੀ ਨੇ ਵੀ ਮੈਨੂੰ ਪਾਏ ਪਰ ਮੇਰਾ ਦਿਲ ਪੁੱਛਿਆ ਜਾਣਦਾ ਹੈ ਮੈਂ ਆਪਣਾ ਦਿਲ ਨੂੰ ਬੜਾ ਥੰਮ ਕੇ ਜਿਹਾ ਰਿਪਲਾਈ ਪਾਉਂਦਾ ਹੈ ਵੀ ਪਤਾ ਨਹੀਂ ਮਿਲ ਹੋਣਾ ਕਿ ਨਹੀਂ ਹੋਣਾ ਵੀ ਫਿਰ ਮੈਂ ਕਈ ਵਾਰ ਰਿਪਲਾਈ ਵੀ ਇਸ ਤਰੀਕੇ ਨਾਲ ਪਾਉਣਾ ਵੀ ਸ਼ਾਇਦ ਚੱਲ ਮੈਨੂੰ ਛੇੜਾਂ ਸ਼ਾਇਦ ਮੈਨੂੰ ਮਿਲ ਹੀ ਪਵੇ ਵੀ ਸ਼ਾਇਦ ਮੈਨੂੰ ਫੋਨ ਕਰੇ ਵੀ ਜਾਂ ਕਿੱਦਾਂ ਅਤੇ ਇੱਦਾਂ ਦੇ ਮਨ 'ਚ ਖਿਆਲ ਆਉਂਦੇ ਸੀ ਮੇਰੇ ਅਤੇ ਚਲੋ ਅਗਲੇ ਨੇ ਵੀ ਮੈਨੂੰ ਫੋਨ ਕਰਕੇ ਕਿਹਾ ਵੀ ਦੀਪ ਤੂੰ ਮੈਨੂੰ ਜਦੋਂ ਗੋਪੀ ਦਾ ਮੈਨੂੰ ਫੋਨ ਆਇਆ ਕਹਿੰਦਾ ਤੂੰ ਮੇਰੇ 'ਤੇ ਰਿਪਲਾਈ ਪਾ ਤਾ ਨਾ ਵੇਖ ਲਾ ਮੈਂ ਤਾਂ ਤੈਨੂੰ ਮਿਲਣਾ ਚਾਹੁੰਦਾ ਹੈਗਾ ਅਤੇ ਮੈਨੂੰ ਬੜੀ ਖੁਸ਼ੀ ਹੋਈ ਫਿਰ ਮੈਂ ਕਿਹਾ ਚੱਲ ਸੋਰੀ ਸੋਰੀ ਮੇਰਾ ਭਰਾ ਮੈਂ ਕਿਹਾ ਕੀ ਗੱਲ ਹੋਈ ਕਹਿੰਦਾ ਮੇਰਾ ਆਪਣੀ ਧੀ ਦੇ ਨਾਲ ਮੇਰੀ ਵੀਡੀਓ ਕਾਲ 'ਤੇ ਗੱਲ ਕਰਾ ਦੇ ਮੇਰਾ ਦਿਲ ਬੜਾ ਕਰਦਾ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ ਗੋਪੀ ਮੈਂ ਕਿਹਾ ਧੀ ਦੇ ਨਾਲ ਨਹੀਂ ਨਾਰਾਜ਼ਗੀ ਕਰਨੀ ਤੇਰੀ ਮੈਂ ਕਿਹਾ ਨਾਰਾਜ਼ਗੀ ਹੋਊਗੀ ਮੇਰੇ ਨਾਲ ਹੋਊਗੀ ਮੇਰੇ ਪਰਿਵਾਰ ਨਾਲ ਹੋਊਗੀ ਹੈ ਨਾ ਮੇਰੀ ਵਾਈਫ ਨਾਲ ਹੋਊ ਮੈਂ ਕਿਹਾ ਮੇਰੀ ਧੀ ਨਾਲ ਕਾਹਦੀ ਨਾਰਾਜ਼ਗੀ ਮੈਂ ਕਿਹਾ ਧੀਆਂ ਜਿਹੜੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਮੈਂ ਕਿਹਾ ਕੋਈ ਗੱਲ ਨਹੀਂ ਤੇਰੀ ਮੈਂ ਗੱਲ ਕਰਵਾਵਾਂਗਾ ਫਿਰ ਮੈਂ ਆਪਣਾ ਵੀਡੀਓ ਕਾਲ 'ਤੇ ਗੋਪੀ ਦੀ ਮਾੜੀ ਜਿਹੀ ਗੱਲ ਕਰਾਈ ਉਸ ਤੋਂ ਬਾਅਦ ਵਿੱਚ ਮੇਰੀ ਜ਼ਿਆਦਾ ਗੱਲ ਨਹੀਂ ਹੋਈ ਵੀ ਅਤੇ ਮੁੜ ਕੇ ਗੋਪੀ ਨੇ ਮੇਰੇ ਨਾਲ ਕੁਝ ਸਮਾਂ ਇੱਥੇ ਵੀ ਬਤੀਤ ਕੀਤਾ ਆਪਾਂ ਸਾਰੇ ਜਾਣਿਆਂ ਨੇ ਬੜਾ ਵਧੀਆ ਸਮਾਂ ਇੱਥੇ ਬਤੀਤ ਕਰਨਾ ਸਾਡੇ ਨਾਲ ਬਹੁਤ ਵਧੀਆ ਰਹਿੰਦਾ ਰਿਹਾ ਗੋਪੀ ਮਤਲਬ ਕੋਈ ਗੱਲ ਨਹੀਂ ਕਰਨ ਵਾਲੀ ਮੇਰੀ ਬਹੁਤ ਜ਼ਿਆਦਾ ਰਿਸਪੈਕਟ ਕਰ ਦਿੰਦੇ ਗੋਪੀ ਦੀ ਮੇਰੀ ਇੱਕ ਗੱਲ ਸਭ ਨੂੰ ਵਧੀਆ ਗੋਪੀ ਦੀ ਮੈਨੂੰ ਇਹ ਗੱਲ ਲੱਗਦੀ ਹੈ ਵੀ ਮੇਰੇ ਨਾਲੋਂ ਨਾ ਉਹ ਵੱਡਾ ਆ ਪਤਾ ਨਹੀਂ 2 ਸਾਲ ਵੱਡਾ ਕਿ 3 ਸਾਲ ਇਹ ਹੁਣ ਮੈਨੂੰ ਪਤਾ ਨਹੀਂ ਇੰਨਾ ਮੈਨੂੰ ਪਤਾ ਵੀ ਮੇਰੇ ਨਾਲ ਵੱਡਾ ਇੰਨੀ ਗੱਲ ਦੀ ਮੈਂ ਉਸ ਉਹਦੀ ਅੱਜ ਵੀ ਰਿਸਪੈਕਟ ਕਰਦਾ ਵੀ ਮੈਂ ਉਹਨੂੰ 1-2 ਵਾਰੀ ਕੁੱਟਿਆ ਵੀ ਚਪੇੜਾਂ ਵੀ ਮਾਰੀਆਂ ਪਰ ਉਹ ਬੰਦਾ ਮੇਰੇ 'ਤੇ ਹੱਥ ਨਹੀਂ ਚੁੱਕਦਾ ਗਾਲੀ ਇਸ ਗੱਲ ਦੀ ਮੈਂ ਉਹਦੀ ਅੱਜ ਵੀ ਰਿਸਪੈਕਟ ਕਰਦਾ
ਤੇ ਜਦੋਂ ਗਲਤੀ ਕਰਦਾ ਕਿਸੇ ਵਾਲੇ ਜਾਂ ਮੈਂ ਗਲਤੀ ਕਰਦਾ ਮੈਨੂੰ ਵੀ ਗਾਲਾਂ ਕੱਢਦਾ ਫਿਰ ਮੈਂ ਨਹੀਂ ਉਹਦੀ ਗਾੜੀ ਬੋਲਦਾ ਮੈਨੂੰ ਪਤਾ ਮੈਂ ਗਲਤੀ ਕੀਤੀ ਜਦੋਂ ਉਹ ਗਲਤੀ ਕਰਦਾ ਜੇ ਮੈਂ ਚਪੇੜ ਮਾਰਦਾ ਨਾ ਉਹ ਬੰਦਾ ਗਾੜੀਓ ਮੇਰੇ ਚਪੇੜ ਨਹੀਂ ਮਾਰਦਾ ਨਾ ਉਹ ਇਹ ਗੱਲ ਕਹਿੰਦਾ ਵੀ ਹਾਂ ਤੂੰ ਅੱਜ ਮੇਰੇ 'ਤੇ ਹੱਥ ਕਿੱਦਾਂ ਚੁੱਕਿਆ ਜੀ ਉਹ ਇੰਨੀ ਗੱਲ ਕਹਿੰਦਾ ਵੀ ਹਾਂ ਨਹੀਂ ਗਾਹਾਂ ਤੂੰ ਨਹੀਂ ਕਰਦਾ ਗਾਹਾਂ ਤੂੰ ਨਹੀਂ ਕਰਦਾ ਇੱਦਾਂ ਦਾ ਬੰਦਾ ਵਾ ਉਹ ਬਸ ਇਹ ਵੀ ਉਹ ਬੰਦੇ ਨੇ ਕੀ ਕੀਤਾ ਕਿਸੇ ਨੇ ਬਸ ਬਾਂਹ ਹੀ ਅਸੀਂ ਫੜ ਲਈ ਵੀ ਹਾਂ ਤੂੰ ਸੱਦੀ ਨਾ ਪਤਾ ਨਹੀਂ ਕੀ ਕਹਿਤਾ ਜਿੱਦਾਂ ਕੀ ਨਹੀਂ ਕਹਿਤਾ ਅਤੇ ਬਸ ਇੰਨੀਆਂ ਕੁਝ ਗੱਲਾਂ ਬਾਤਾਂ ਕਰਨੀਆਂ ਸੀ ਅਤੇ ਇਹ ਆ ਵੀ ਬੰਦਾ ਕਹਿ ਦਿੰਦਾ ਨਾ ਇੱਕ ਚੀਜ਼ ਵੀ ਮੈਂ ਮੂਵ ਔਨ ਹੋ ਗਿਆ ਮੂਵ ਔਨ ਇਹਨਾਂ ਇਹ ਚੀਜ਼ਾਂ ਜਿਹੜੀਆਂ ਯਾਦਾਂ ਹੁੰਦੀਆਂ ਨਾ ਉਹ ਕਦੀ ਵੀ ਮੂਵ ਔਨ ਨਹੀਂ ਹੁੰਦੀਆਂ ਵੀ ਜੋ ਦਿਲ ਵਿੱਚ ਜਗ੍ਹਾ ਹੁੰਦੀ ਉਹ ਐਡੀ ਛੇਤੀ ਨਹੀਂ ਨਿਕਲਦੀ ਵੀ ਜ਼ਖਮ ਜਿਹੜਾ ਨਹੀਂ ਉਹ ਠੀਕ ਹੋ ਜਾਂਦਾ ਪਰ ਉਹਦਾ ਜਿਹੜਾ ਦਾਗ ਹੁੰਦਾ ਉਹ ਨਹੀਂ ਜਾਂਦਾ ਛੇਤੀ ਕੀਤਿਆਂ ਮੇਰੇ ਹਿਸਾਬ ਨਾਲ ਤਾਂ ਨਹੀਂ ਜਾਂਦਾ ਵੀ ਉਹ ਦਾਗ ਨਹੀਂ ਕਦੀ ਵੀ ਜਾਂਦਾ ਉਹ ਦਾਗ ਵੱਲ ਜਦੋਂ ਵੇਖੂਗਾ ਤਾਂ ਬੰਦੇ ਨੂੰ ਯਾਦ ਆ ਜੂ ਵੀ ਫਲਾਣੇ ਬੰਦੇ ਦੇ ਨਾਲ ਇੰਨਾ ਪਿਆਰ ਹੀ ਤਾਂ ਉਹਦਾ ਕਰਕੇ ਆਹ ਦਾਗ ਪਿਆ ਸੀ ਉਹਦਾ ਕਰਕੇ ਆਹ ਸੱਟ ਲੱਗੀ ਅਤੇ ਬੰਦਾ ਇਹ ਆ ਵੀ ਥੋੜ੍ਹਾ ਜਿਹਾ ਬਸ ਆਪਣੇ ਦਿਲ ਨੂੰ ਬੰਨ ਜਾ ਲੈਂਦਾ ਮੂਵ ਹੋਣ ਵਾਲੀਆਂ ਗੱਲਾਂ ਹੀ ਇਹ ਸਭ ਵੇਖ ਲੈ ਝਾਂਜਰਾਂ ਪਾ ਕੇ ਆ ਗਈ ਵੇ ਬਟੇਰੋ ਹੈਂ ਇਹ ਕਿਹੜੀਆਂ ਪਾਈਆਂ ਝਾਂਜਰਾਂ ਨਾਨਕਿਆਂ ਵਾਲੀਆਂ ਢਿੱਡੀ ਟੱਕ ਆਪਣੀ ਲੈ ਵੀ ਕੜੇ ਕੜੇ ਕਿਰਨ ਵਾਲੇ ਆਹ ਕੜੇ ਅੱਛਾ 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 ਬਾਬਾ ਨਾਨਕੇ ਦੀ ਲੰਮੀ ਉਮਰ ਕਰੇ ਇਹਦੇ ਪੈਰਾਂ ਪਿੱਛੇ ਗੱਡੀ ਮਿਲੀ ਮੈਨੂੰ ਕਿੱਦਾਂ ਡਰ ਜੀ ਇੱਥੇ ਬਹਿ ਜਾਓ ਕੋਈ ਗੱਲ ਨੀ ਘੜੀ ਡੈਡੀ ਤੁਰਿਆ ਨੀ ਜਾਣ ਡਿਆ ਵਿਚਾਰੇ ਕੋਲ ਬਹੁਤ ਮੰਦਾ ਹਾਲ ਆ ਲੰਮੇ ਪੈ ਜਾਓ ਇੱਥੇ ਘੜੀ ਬਟਨ ਕਰਦਾ ਬੰਦ ਹੈਂ ਬਾਊ ਦਾ ਆਪਣੀ ਪੋਤਰੀ ਚੁੱਕ ਕੇ ਲੈ ਆ ਡੈਡੀ ਨਰ ਜੀ ਤੁਰਦੇ ਡੋਲ ਪੈਂਦੀ ਉਦੋਂ ਹੁਣ ਚੱਲੇ ਸੀਗੇ ਕਿਰਨ ਦੀਦੀ ਵੱਲ ਮੇਰਾ ਇਹ ਬੜਾ ਮੂਡ ਜਿਹਾ ਅਪਸੈਟ ਅਪਸੈਟ ਹੀ ਗਿਆ ਕਿਉਂਕਿ ਡੈਡੀ ਜੀ ਠੀਕ ਨਹੀਂ ਹੈਗੇ ਵੀ ਉੱਧਰੋਂ ਹਨੀ ਭਾਅ ਜੀ ਕਹਿੰਦੇ ਥੋੜ੍ਹਾ ਜਿਹਾ ਕੰਮ ਜਾਣਾ ਆ ਅਤੇ ਤਾਂ ਕਰਕੇ ਉੱਧਰ ਚੱਲੇ ਆ ਮੈਂ ਉਹਨਾਂ ਨੇ ਪਹਿਲੀ ਵਾਰੀ ਕਿਹਾ ਆ ਕਹਿੰਦੇ ਦੀਪ ਜਾਣਾ ਮੇਰੇ ਨਾਲ ਤੂੰ ਤਾਂ ਮੈਂ ਚਲੋ ਚੱਲ ਜਾਂਦੇ ਹਾਂ ਅਤੇ ਹੁਣ ਹਨੀ ਭਾਅ ਜੀ ਦੇ ਨਾਲ ਆਪਾਂ ਨੂੰ ਕੰਮ ਜਾਣਾ ਪੈਣਾ ਅਤੇ ਮੈਂ ਚੱਲ ਆ ਜਾ ਸੰਦੀਪ ਚੱਲਦੇ ਹਾਂ ਦੋ ਕੁ ਘੰਟੇ ਜਿਹੜਾ ਨਹੀਂ ਉੱਥੇ ਰੁਕਾਂਗੇ ਅਤੇ ਮੁੜ ਕੇ ਵਾਪਸ ਆ ਜਾਵਾਂਗੇ ਹੁਣ ਬਸ ਚੂੰ ਚੂੰ ਕਰਦੀ ਖਲਿਆ ਯਾਰ ਖਲਿਆ ਇਹਨੇ ਨੀ ਆਉਣਾ ਓਦਾਂ ਕਰਦੀ ਏ ਏਦਾਂ ਕਰਦਾ ਖਿਡਾਉਣਾ ਏ ਆਪਾਂ ਜਾ ਰਹੇ ਹਾਂ ਕਿਰਨ ਦੀਦੀ ਵੱਲ ਇਹ ਬੱਗਾਂ ਵਿੱਚ ਬੈਠਾ ਹੋਵੇ ਬਸ ਜਾ ਰਹੇ ਹਾਂ ਕਿਰਨ ਦੀਦੀ ਹੋਣਾ ਵੱਲ ਇੱਧਰ ਹੀ ਬੈਠੀ ਹੈ ਹਰ ਗੁਣੇ ਕਹਿੰਦੇ ਇਸ ਲਾਈਨ ਦੇ ਵਿੱਚ ਕੋਈ ਰੇਹੜੀ ਨਹੀਂ ਲੱਗ ਦਿੰਦੀ ਹੁਣ ਰੇਹੜੀਆਂ ਰੇਹੜੀਆਂ ਹੋ ਗਈਆਂ ਵੇਖ ਲਓ ਐਂ ਹੌਲੀ ਹੌਲੀ ਕੰਮ ਵੱਧਦਾ ਜਾਂਦਾ ਲੈ ਵੀ ਇਹ ਥੱਕ ਗਈ ਅਤੇ ਹੁਣ ਗੋਦੀ ਦੇ ਵਿੱਚ ਇਹਨੂੰ ਬਾਲ ਲਿਆ ਥੱਕ ਗਈ ਘਰ ਨੇੜੇ ਆ ਗਿਆ ਨਾਲੇ ਇਹ ਪਹੁੰਚ ਗਿਆ ਭੱਠੇ 'ਤੇ ਲੱਗ ਗਏ ਜਾਣ ਡੇ ਅੱਜ ਮੈਂ ਦਰਖਤੇ ਚੜਿਆ ਭਰਾ ਰੁੱਖ 'ਤੇ ਫਿਰ ਜਾਮੂ ਤੋੜ ਕੇ ਲੈਂਦੇ ਉੱਤੋਂ ਹੈਗਾ ਰੁੱਖ ਇੱਕ ਜਿੰਮ ਦੇ ਲਾਗੇ ਆ ਕੀ ਆ ਚਿੜੀਆਂ ਵਾਹਿਗੁਰੂ ਹਾਂ ਮਰਨੀਆਂ ਤਾਂ ਨਹੀਂ ਮਰਨੀਆਂ ਅੱਛਾ ਉਸ ਲੱਗੀਆਂ ਨੇ ਰਾਹ 'ਚ ਕਿੰਨੇ ਦਾ ਜੋੜਾ ਦਿੱਤਾ ਜੂਠਾ ਮਾਰ ਕੇ ਲੈ ਵੀ ਇੱਥੇ ਆ ਗਏ ਆ ਕੀ ਚੀਜ਼ ਬਿਸਕੁਟ ਮਿਲਦੇ ਗਿਰੀ ਵਾਲੇ ਹਾਂ ਹਾਂ ਆਪਾਂ ਕੁਛ ਵੀ ਨਹੀਂ ਪੀਣਾ ਭਰਾਵਾ ਹੁਣ ਜਾ ਰਹੇ ਹਾਂ ਆਪਾਂ ਘਰ ਵਾਪਸੀ ਅਸੀਂ ਆਈ ਟੀ ਆਈ ਦੇ ਸਾਹਮਣੇ ਹਾਂ ਕਿਰਨ ਦੀਦੀ ਨੇ ਨਾਲ ਹੀ ਜਾਣ ਡੇ ਮੈਂ ਹਾਂ ਆਜੋ ਦਿਲ ਨਹੀਂ ਲੱਗਣ ਦਾ ਨਾਲੇ ਡੈਡੀ ਠੀਕ ਨਹੀਂ ਮੈਂ ਹਾਂ ਆਜੋ ਘੜੀ ਘਰੇ ਤੇ ਮੈਂ ਹਾਂ ਨਾਲੇ ਰਾਤ ਰੁੱਕ ਜਿਓ ਵੀ ਅਤੇ ਉਹੀ ਆਉਣ ਡੇ ਨੇ ਮਗਰ ਮਗਰ ਇਹ ਕੀ ਖਾਣ ਡੀ ਨਮਕੀਨ ਖਾਣ ਡੀ ਆਹ ਚਲਾਉਣਾ
ਭੇੜੇ ਦਰੀਆਂ ਛਾਉਣ ਚਾਦਰਾਂ ਛਾਉਣ ਪ੍ਰਾਹੁਣੇ ਚਲੋ ਤੁਸੀਂ ਤਾਂ ਕਰੋ ਭਾਜੀ ਵਲੌਗ ਆ ਜਿਹੜਾ ਆਪਣਾ ਵਲੌਗ ਦਾ ਐਂਡ ਕਰ ਦੇਣਗੇ ਓਕੇ ਬਾਏ ਬਾਏ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।